ਤੇ ਕੁੱਤੀਆਂ ਜੁੜੀਆਂ ਇੱਕ ਇੱਕ ਮੀਟਰ ਦਾ ਜਿਹੜਾ ਹੈਗਾ ਅਤੇ ਮੈਂ ਦੇਖਿਆ ਸੀ ਕਈ ਜਗ੍ਹਾ ਤੁਸੀਂ ਹੱਲੇ ਵੀ ਖੜ੍ਹੇ ਹੁੰਦੇ ਉਹਨੂੰ ਨਹੀਂ ਅਸੀਂ ਅਲੋਅ ਕਰਨਾ ਹੈਗਾ ਵਾ ਅਸੀਂ ਇੱਕੋ ਚੀਜ਼ ਕਰੀ ਇੱਕ ਇੱਕ ਮੀਟਰ ਆਪਣੇ ਆਪ ਹੀ ਕਰ ਦੇਣਾ ਅਤੇ ਮੂੰਹ ਦੇ ਉੱਤੇ ਤੁਹਾਡੇ ਮਾਸਕ ਜਾਂ ਤੁਹਾਡਾ ਗਮਚਾ ਜਾਂ ਤੁਹਾਡੇ ਜੋ ਕੋਈ ਤੁਹਾਡੇ ਪਰਨਾ ਹੈ ਵਗੈਰਾ ਉਹ ਬਣ ਸਕਦੇ ਆ। दफ्तर जिला लोक संपर्क अफसर तरन तारण डिप्टी कमिश्नर वालों फतेहाबाद अते गोविंदवाल साहिब दाणा मंडी दा दौरा कीता गया। दाणा मंडी गोविंदवाल साहिब विखे कणक दी सरकारी खरीद दी कारवाई दी कीती गई रस्मी शुरुआत। समाजिक दूरी नूं यकीनी बणाउंदिया होया कणक दी निर्विघन अते सुचज्जी खरीद लई समूह अधिकारियों नूं दित्ते गए सख्त दिशा निर्देश। जिहड़ी वीट प्रोक्योरमेंट असीं कीती जाणी है 111 साडियां मंडियां जिन्हां च 19 असीं जिहड़े हैगे वा शैलर ले है तो 69 साड़ियाँ रेगुलर मंडिया तो असं 33 फार्मर की सुविधा ध्यान दे विच रखते हुए 33 फड़ जिहड़े आ ओह होर बनाए गए है। ये जिहड़े 33 फड़ होर बनाए गए तां कि जिहड़े अलग अलग जगह दे उत्ते घट्टो घट जिहड़े फार्मर जिहड़े वीर है उन्हां नूं दूर ज़्यादा ना जाना पवे उन्हां दे ध्यान दे विच ही रखते हुए इस तरह किया गया है। बारदाने की कोई इशू नहीं है, कोई प्रॉब्लम नहीं है, परचेज की कोई प्रॉब्लम नहीं है, सारिया जिहड़ियां जगह के प्रबंध मुकम्मल हो चुके हैं। 111 की जगह के उत्ते तो इको ही है अपील, बार बार मैं इको ही अपील करना जो मेरा है मकसद क जरा सोशल डिस्टेंस वो असी मेनटेन करके रखना। जो मंडी के परचेज होंगी है एक एक मीटर का जोड़ा है तो मैं देखा कि कई जगह तो फिर हाले भी खड़े होंगे उन्होंने नहीं असी अलाउ करना है वह असी इको चीज़ करनी एक एक मीटर अपने आप ही कर देना तो मूँह के उत्ते तो मास्क जां तो गमचा जां तो जो कोई कोई तो परना है वगैरह तो वह बन सकते हो। ठीक है, इस लिए वाशिंग का जोड़ा उत्थे का प्रोपर हाथ हैंड वाश लिए प्रॉपर प्रबंध किए जा चुके हैं। ठीक है, जिला प्रशासन बिल्कुल ये गल नूं यकीनी बनावेगा किसी भी तरह की फॉर्मल की जिहड़ी है दिक्कत उन्होंने नहीं आन दी जाऊगी। इस दे लई कंट्रोल रूम भी खोलिया जा चुका है, ऑल द टाइम उत्थे भी अफसर अवेलेबल रहेंगे। इक्को ही बेनती, दो चीज़ों का ध्यान रखना, एक तो हैगा जिहड़ी मैं बार बार एक गल कर रहा एक एक मीटर का डिस्टेंस, दूसरी गल जदों लेबर इत्थे सौंदी है तो उन्होंने दो दो मीटर का डिस्टेंस रखना है। हाँ, जिथे तक पासा का संबंध है वो जो आड़ती सेवान है उन्होंने को आ रहे हैं पास। ठीक है, वह अपनी डिमांड देंगे ने डिमांड के अनुसार जो पास जो आते हैं। ठीक है, असी जो है पंजाब सरकार ने बड़ा वधिया उपराला किया दैन फार्मर का जो इंडिया इन्होंने टाईअप कि करना है, टाईअप इन्होंने करना है वा आड़तीस ने वो फार इन्होंने पहुँचाने भी है जिन्हें फार्मर की फसल रेडी है 3 दिन पहला उन्होंने जो है पास मिलेगा फिर वो अपनी हारवेस्टिंग करके लिया सकते हो। इतने मैं एक चीज़ होर दसना चाहवागा, कल जिला प्रशासन ने एक बड़ा वड्डा फैसला यह लिया कि जिन्हिया भी कंबाइन वाले है उन्होंने मेडिकल चैकअप जो यकीनी कराता वो शुरू हो गया है, एक दो दिन सारे का कंप्लीट हो जाएगा। इवन जी बाहरों भी कंबाइना आनगियां उन्होंने लिए भी असं नाके ला दते हैं, जो एंटर करनगियां पहले उन्होंने मेडिकल चैकअप होगा, जो ड्राइवर्स है उन्होंने ड्राइव करते हैं तो ओनली दैन दे विल बी अलाउड टू वॉक। पुलिस अपना काम जो तनदेही निभा रही है पर लोगों वालों हले भी सोशल डिस्टेंसिंग जी नहीं रखी जा रही है, बाजार हले भी नहीं खोले जा रहे कई दुकाना उन्होंने मैं की लोगों को अपील की करना चाहूँगा। हाँ, लोगों को मैं यही अपील करा जो करोना वायरस है ये सारे ने कट्ठे होकर अपने प्रभाव को खत्म करना है, होर कोई तरीका नहीं है। पुलिस भी लगी पई है, सारे महकमे लगे पे है, पूरे तनदेही काम कर रहे हैं तो लोगों को अपने आप भी चाहिए अपने घर चो ना निकलन। जो हर चीज़ का प्रबंध किया जा चुका है, घर घर के हर चीज़ जा रही है, होम डिलीवरी के प्रबंध किए जा चुके, हर तरह के प्रबंध किया जा चुका, तो फिर लोगों को कोई दुध का सब्जी का फ्रूट का सारा प्रबंध किया जा, दैन दे शुड नॉट कम आउट ऑफ देयर हाउसिस। मैं बार बार यही अपील करना, ईवन कल मैं एक जगह घूम रहा एक जगह के उत्ते तो मैं झबाल उत्थे खुद मैं एक दुकान बंद कराई है, दुकान को सील कराया। इस तरह बिल्कुल सख्त कार्रवाई भी उन्होंने खिलाफ़ की जाऊगी, जो नहीं हटन दैन वी विल टेक वेरी स्ट्रिक्ट एक्शन अगेंस्ट दैम ऑल। It's
ਗੁਰਬਾਣੀ ਅਖੰਡ ਬਾਣੀ ਵਾਸਤੇ ਤਰਨ ਤਰਨ ਸਾਹਿਬ ਤੋਂ ਜਸਵੀਰ ਸਿੰਘ ਲੱਡੂ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਜਿਹੜੀ ਵੀਟ ਪ੍ਰੋਕਿਓਰਮੈਂਟ ਅਸੀਂ ਕੀਤੀ ਜਾਣੀ ਹੈ 111 ਸਾਡੀਆਂ ਮੰਡੀਆਂ ਜਿਨ੍ਹਾਂ 'ਚ 19 ਅਸੀਂ ਜਿਹੜੇ ਹੈਗੇ ਵੈ ਸ਼ੈਲਰ ਲਏ ਹੈ ਅਤੇ 69 ਸਾਡੀਆਂ ਰੈਗੂਲਰ ਮੰਡੀਆਂ ਅਤੇ ਅਸੀਂ 33 ਫਾਰਮਰ ਦੀ ਸੁਵਿਧਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ 33 ਫੜ ਜਿਹੜੇ ਆ ਉਹ ਹੋਰ ਬਣਾਏ ਗਏ ਆ। ਇਹ ਜਿਹੜੇ 33 ਫੜ ਹੋਰ ਬਣਾਏ ਗਏ ਤਾਂ ਕਿ ਜਿਹੜੇ ਅਲੱਗ ਅਲੱਗ ਜਗ੍ਹਾ ਦੇ ਉੱਤੇ ਘੱਟੋ ਘੱਟ ਜਿਹੜੇ ਫਾਰਮਰ ਜਿਹੜੇ ਵੀਰ ਆ ਉਹਨਾਂ ਨੂੰ ਦੂਰ ਜ਼ਿਆਦਾ ਨਾ ਜਾਣਾ ਪਵੇ, ਉਹਨਾਂ ਦੇ ਧਿਆਨ ਦੇ ਵਿੱਚ ਹੀ ਰੱਖਦੇ ਹੋਏ ਇਸ ਤਰ੍ਹਾਂ ਕੀਤਾ ਗਿਆ। ਬਾਰਦਾਨੇ ਦੀ ਕੋਈ ਇਸ਼ੂ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ, ਪਰਚੇਜ਼ ਦੀ ਕੋਈ ਪ੍ਰੋਬਲਮ ਨਹੀਂ ਹੈ, ਸਾਰੀਆਂ ਜਿਹੜੀਆਂ ਜਗ੍ਹਾ ਦੇ ਪ੍ਰਬੰਧ ਮੁਕੰਮਲ ਹੋ ਚੁੱਕੇ ਆ 111 ਦੀ ਜਗ੍ਹਾ ਦੇ ਉੱਤੇ। ਅਤੇ ਇੱਕੋ ਹੀ ਹੈ ਅਪੀਲ, ਵਾਰ ਵਾਰ ਮੈਂ ਇੱਕੋ ਹੀ ਅਪੀਲ ਕਰਦਾ, ਜਿਹੜਾ ਮੇਰਾ ਇਹ ਮਕਸਦ ਕਿ ਜਿਹੜਾ ਸੋਸ਼ਲ ਡਿਸਟੈਂਸ ਉਹ ਅਸੀਂ ਮੇਨਟੇਨ ਕਰਕੇ ਰੱਖਣਾ। ਜਦੋਂ ਮੰਡੀ ਦੇ ਵਿੱਚ ਪਰਚੇਜ਼ ਹੁੰਦੀ ਹੈ 1-1 ਮੀਟਰ ਦਾ ਜਿਹੜਾ ਹੈਗਾ, ਅਤੇ ਮੈਂ ਦੇਖਿਆ ਸੀ ਕਈ ਜਗ੍ਹਾ 'ਤੇ ਫਿਰ ਹਾਲੇ ਵੀ ਖੜ੍ਹੇ ਹੁੰਦੇ, ਉਹਨੂੰ ਨਹੀਂ ਅਸੀਂ ਅਲੋਅ ਕਰਨਾ ਹੈਗਾ ਵਾ, ਅਸੀਂ ਇੱਕੋ ਹੀ ਚੀਜ਼ ਕਰਨੀ 1-1 ਮੀਟਰ ਆਪਣੇ ਆਪ ਹੀ ਕਰ ਦੇਣਾ, ਅਤੇ ਮੂੰਹ ਦੇ ਉੱਤੇ ਤੁਹਾਡੇ ਮਾਸਕ ਜਾਂ ਤੁਹਾਡਾ ਗਮਚਾ ਜਾਂ ਤੁਹਾਡੇ ਜੋ ਕੋਈ ਕੋਈ ਤੁਹਾਡੇ ਪਰਨਾ ਹੈ ਵਗੈਰਾ ਉਹ ਬੰਨ ਸਕਦੇ ਹੋ, ਠੀਕ ਹੈ। ਇਸੇ ਲਈ ਵਾਸ਼ਿੰਗ ਦਾ ਜਿਹੜਾ ਉੱਥੇ ਦਾ ਪ੍ਰੋਪਰ ਹੱਥ ਹੈਂਡ ਵਾਸ਼ ਲਈ ਪ੍ਰੋਪਰ ਪ੍ਰਬੰਧ ਕੀਤੇ ਜਾ ਚੁੱਕੇ ਹੋਏ, ਠੀਕ ਹੈ। ਜ਼ਿਲ੍ਹਾ ਪ੍ਰਸ਼ਾਸਨ ਬਿਲਕੁਲ ਇਹ ਗੱਲ ਨੂੰ ਯਕੀਨੀ ਬਣਾਵੇਗਾ, ਕਿਸੇ ਵੀ ਤਰ੍ਹਾਂ ਦੀ ਫਾਰਮਲ ਦੀ ਜਿਹੜੀ ਦਿੱਕਤ ਉਹਨਾਂ ਨੂੰ ਨਹੀਂ ਆਉਣ ਦਿੱਤੀ ਜਾਊਗੀ। ਇਸ ਦੇ ਲਈ ਕੰਟਰੋਲ ਰੂਮ ਵੀ ਖੋਲ੍ਹਿਆ ਜਾ ਚੁੱਕਾ ਹੈ, ਆਲ ਦੀ ਟਾਈਮ ਉੱਥੇ ਵੀ ਅਫਸਰ ਅਵੇਲੇਬਲ ਰਹਿਣਗੇ। ਇੱਕੋ ਹੀ ਬੇਨਤੀ, ਦੋ ਚੀਜ਼ਾਂ ਦਾ ਧਿਆਨ ਰੱਖਣਾ, ਇੱਕ ਤਾਂ ਹੈਗਾ ਜਿਹੜੀ ਮੈਂ ਵਾਰ ਵਾਰ ਇੱਕ ਗੱਲ ਕਰ ਰਿਹਾ 1-1 ਮੀਟਰ ਦਾ ਡਿਸਟੈਂਸ, ਦੂਸਰੀ ਗੱਲ ਜਦੋਂ ਲੇਬਰ ਇੱਥੇ ਸੌਂਦੀ ਹੈ ਤਾਂ ਉਹਨਾਂ ਨੇ 2-2 ਮੀਟਰ ਦਾ ਡਿਸਟੈਂਸ ਰੱਖਣਾ ਹੈ। ਇੱਕ ਸਰ ਪਾਸ ਦਾ ਜਿਹੜਾ ਪਾਸ ਇਸ਼ੂ ਕੀਤੇ ਜਾ ਰਹੇ ਨੇ, ਉਸ ਬਾਰੇ ਕਿਸਾਨਾਂ ਨੂੰ ਤੁਸੀਂ ਇਹ ਦੱਸੋ ਉਸ ਬਾਰੇ ਕਿ ਪਾਸ ਕੀ ਨੇ ਅਤੇ ਕਿਵੇਂ ਜਿਹੜੇ ਇਸ਼ੂ ਕੀਤੇ ਦੱਸੋ। ਹਾਂ, ਜਿੱਥੇ ਤੱਕ ਪਾਸਾਂ ਦਾ ਸੰਬੰਧ ਹੈ ਉਹ ਜਿਹੜੇ ਸਾਡੇ ਆੜਤੀ ਸਹਿਬਾਨ ਹੈ ਉਹਨਾਂ ਦੇ ਕੋਲ ਆ ਰਹੇ ਨੇ ਪਾਸ, ਠੀਕ ਹੈ। ਉਹ ਆਪਣੀ ਡਿਮਾਂਡ ਦਿੰਦੇ ਨੇ, ਉਹਨਾਂ ਦੀ ਡਿਮਾਂਡ ਦੇ ਅਨੁਸਾਰ ਜਿਹੜੇ ਪਾਸ ਜਿਹੜੇ ਉਹਨਾਂ ਨੂੰ ਆਉਂਦੇ ਨੇ, ਠੀਕ ਹੈ। ਅਸੀਂ ਜਿਹੜਾ ਹੈ ਪੰਜਾਬ ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ, ਦੈਨ ਫਾਰਮਰ ਦਾ ਜਿਹੜੇ ਇੰਡੀਆ ਇਹਨਾਂ ਨਾਲ ਟਾਈ ਅਪ ਕਿਹਨਾਂ ਨੇ ਕਰਨਾ ਹੈ, ਟਾਈ ਅਪ ਇਹਨਾਂ ਨੇ ਕਰਨਾ ਹੈਗਾ ਵਾ ਆੜਤੀਸ ਨੇ, ਉਹ ਫਾਰਮ ਇਹਨਾਂ ਨੇ ਪਹੁੰਚਾਉਣੇ ਵੀ ਹੈ ਜਿਨ੍ਹਾਂ ਦੀ ਫਾਰਮਰ ਦੀ ਫਸਲ ਰੈਡੀ ਹੈ, 3 ਦਿਨ ਪਹਿਲਾਂ ਉਹਨਾਂ ਨੂੰ ਜਿਹੜਾ ਹੈਗਾ ਪਾਸ ਮਿਲੇਗਾ, ਫਿਰ ਉਹ ਆਪਣੀ ਹਾਰਵੈਸਟਿੰਗ ਕਰਕੇ ਲਿਆ ਸਕਦੇ ਹੋ। ਇੱਥੇ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹਾਂਗਾ, ਕੱਲ੍ਹ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਬੜਾ ਵੱਡਾ ਫੈਸਲਾ ਇਹ ਲਿਆ ਕਿ ਜਿੰਨੀਆਂ ਵੀ ਕੰਬਾਈਨ ਵਾਲੇ ਹੈਗੇ ਉਹਨਾਂ ਦਾ ਮੈਡੀਕਲ ਚੈੱਕਅਪ ਜਿਹੜਾ ਯਕੀਨੀ ਕਰਾਤਾ ਉਹ ਸ਼ੁਰੂ ਹੋ ਗਿਆ ਹੈ, 1-2 ਦਿਨਾਂ 'ਚ ਸਾਰਿਆਂ ਦਾ ਕੰਪਲੀਟ ਹੋ ਜਾਵੇਗਾ। ਈਵਨ ਜਿਹੜੀਆਂ ਬਾਹਰੋਂ ਵੀ ਕੰਬਾਈਨਾਂ ਆਉਣਗੀਆਂ ਉਹਨਾਂ ਦੇ ਲਈ ਵੀ ਅਸੀਂ ਨਾਕੇ ਲਾ ਦਿੱਤੇ ਨੇ, ਜਦੋਂ ਐਂਟਰ ਕਰਨਗੀਆਂ ਪਹਿਲਾਂ ਉਹਨਾਂ ਦਾ ਮੈਡੀਕਲ ਚੈੱਕਅਪ ਹੋਊਗਾ, ਜਿਹੜੇ ਡਰਾਈਵਰਸ ਹੈਗੇ ਉਹਨਾਂ ਨੂੰ ਡਰਾਈਵ ਕਰਦੇ ਆ,
ਓਨਲੀ ਦੈਨ ਦੇ ਵਿਲ ਬੀ ਲੋਟ ਟੂ ਵਰਕ ਇਨ ਸਰ ਇਹ ਪੁਲਿਸ ਆਪਣਾ ਕੰਮ ਬੜਾ ਤਨਦੇਹ ਨਿਭਾ ਰਹੀ ਹੈ ਪਰ ਲੋਕਾਂ ਵੱਲੋਂ ਹੱਲੇ ਵੀ ਜਿਹੜੀ ਸੋਸ਼ਲ ਡਿਸਟੈਂਸਿੰਗ ਜਿਹੜੀ ਨਹੀਂ ਰੱਖੀ ਜਾ ਰਹੀ ਜਾਂ ਬਾਜ਼ਾਰ ਹੱਲੇ ਵੀ ਨਹੀਂ ਖੋਲ੍ਹੇ ਜਾ ਰਹੇ ਕਈ ਦੁਕਾਨਾਂ ਉਹਨਾਂ ਮੈਨੂੰ ਕੀ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦਾ ਹਾਂ ਲੋਕਾਂ ਨੂੰ ਮੈਂ ਇਹੋ ਅਪੀਲ ਕਰਾਂਗਾ ਜਿਹੜਾ ਕਰੋਨਾ ਵਾਇਰਸ ਹੈ ਇਹ ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਇਹਨੂੰ ਇਹਦੇ ਪ੍ਰਭਾਵ ਨੂੰ ਖਤਮ ਕਰਨਾ ਹੈ ਹੋਰ ਕੋਈ ਤਰੀਕਾ ਨਹੀਂ ਹੈ ਪੁਲਿਸ ਵੀ ਲੱਗੀ ਪਈ ਹੈ ਸਾਰੇ ਮਹਿਕਮੇ ਲੱਗੇ ਪਏ ਹੈ ਪੂਰੇ ਤਨਦੇਹੀ ਨਾਲ ਕੰਮ ਕਰ ਰਿਹਾ ਅਤੇ ਲੋਕਾਂ ਨੂੰ ਆਪਣੇ ਆਪ ਵੀ ਚਾਹੀਦਾ ਕਿ ਆਪਣੇ ਘਰਾਂ 'ਚੋਂ ਨਾ ਨਿਕਲਣ ਜਦੋਂ ਹਰ ਚੀਜ਼ ਦਾ ਪ੍ਰਬੰਧ ਕੀਤਾ ਜਾ ਚੁੱਕਿਆ ਘਰ ਘਰ ਦੇ ਵਿੱਚ ਹਰ ਚੀਜ਼ ਜਾ ਰਹੀ ਹੈ ਹੋਮ ਡਿਲੀਵਰੀ ਦੇ ਪ੍ਰਬੰਧ ਕੀਤੇ ਜਾ ਚੁੱਕੇ ਹਰ ਤਰ੍ਹਾਂ ਦੇ ਪ੍ਰਬੰਧ ਕੀਤਾ ਜਾ ਚੁੱਕਾ ਅਤੇ ਫਿਰ ਲੋਕਾਂ ਨੂੰ ਕੋਈ ਦੁੱਧ ਦਾ ਸਬਜ਼ੀ ਦਾ ਫਰੂਟ ਦਾ ਸਾਰਾ ਪ੍ਰਬੰਧ ਕੀਤਾ ਜਾ ਦੈਨ ਦੇ ਸ਼ੁੱਡ ਨੋਟ ਕਮ ਆਊਟ ਆਫ ਦੇਅਰ ਹਾਊਸਿਸ ਮੈਂ ਵਾਰ ਵਾਰ ਇਹੋ ਅਪੀਲ ਕਰਦਾ ਈਵਨ ਕੱਲ੍ਹ ਮੈਂ ਇੱਕ ਘੁੰਮ ਰਿਹਾ ਸੀਗਾ ਇੱਕ ਜਗ੍ਹਾ ਦੇ ਉੱਤੇ ਅਤੇ ਮੈਂ ਝਬਾਲ ਉੱਥੇ ਖੁਦ ਮੈਂ ਇੱਕ ਦੁਕਾਨ ਬੰਦ ਕਰਾਈ ਆ ਦੁਕਾਨ ਨੂੰ ਸੀਲ ਕਰਾਇਆ ਇਸ ਤਰ੍ਹਾਂ ਬਿਲਕੁਲ ਸਖਤ ਕਾਰਵਾਈ ਵੀ ਉਹਨਾਂ ਦੇ ਖਿਲਾਫ਼ ਕੀਤੀ ਜਾਊਗੀ ਜਿਹੜੇ ਨਹੀਂ ਹਟਣਗੇ ਦੈਨ ਵੀ ਵਿਲ ਟੇਕ ਵੈਰੀ ਸਟ੍ਰਿਕਟ ਐਕਸ਼ਨ ਅਗੇਂਸਟ ਦੈਮ ਆਲ ਠੀਕ ਹੈ